ਤਾਂ ਕੈਬਨਿਟ ਦੇ ਵਿੱਚ ਅੱਜ ਰੀਸ਼ਫਲ ਹੋਣ ਜਾ ਰਿਹਾ ਹੈ। ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਧ, ਡਾਕਟਰ ਰਵਜੋਤ ਸਿੰਘ, ਵਰਿੰਦਰ ਕੁਮਾਰ ਗੋਇਲ ਤੇ ਮਹਿੰਦਰ ਭਗਤ, ਇਹਨਾਂ ਨੂੰ ਅਹੁਦੇ ਮਿਲਣ ਜਾ ਰਹੇ ਨੇ, ਨਵੇਂ ਮੰਤਰੀ ਬਣਨ ਜਾ ਰਹੇ ਨੇ। ਕਿਹੜੇ ਕਿਹੜੇ ਪੋਰਟਫੋਲੀਓ ਇਹਨਾਂ ਨੂੰ ਦਿੱਤੇ ਜਾਂਦੇ ਨੇ, ਇਸ 'ਤੇ ਖਾਸ ਤੌਰ 'ਤੇ ਸਭ ਦੀ ਨਜ਼ਰ ਰਹੇਗੀ। ਸੋ ਇਹ ਮੰਤਰੀ ਨੇ ਜਿਹਨਾਂ ਨੂੰ ਅੱਜ ਕੈਬਨਿਟ ਦੇ ਵਿੱਚ ਨਵੇਂ ਮੰਤਰੀਆਂ ਵਜੋਂ ਸਹੁੰ ਚੁਕਾਈ ਜਾਣੀ ਹੈ। ਸ਼ਾਮ ਨੂੰ 5 ਵਜੇ ਗਵਰਨਰ ਹਾਊਸ ਦੇ ਵਿੱਚ ਪ੍ਰੋਗਰਾਮ ਜਿਹੜਾ ਹੈ ਉਹ ਰੱਖਿਆ ਗਿਆ ਹੈ। ਨੀਲ ਗਰਗ ਜੁੜੇ ਨੇ ਸਾਡੇ ਨਾਲ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੇ। ਗਰਗ ਸਾਹਿਬ, ਨਵੀਂ ਟੀਮ, ਹਰ ਕੋਈ ਇੱਕ ਸਵਾਲ ਜ਼ਰੂਰ ਪੁੱਛਦਾ ਹੈ ਕਿ ਐਡੀ ਜਲਦੀ ਫੇਰ ਬਦਲ ਦੀ ਜ਼ਰੂਰਤ ਕੀ ਪੈ ਜਾਂਦੀ? ਇਹ ਤਾਂ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਕਿ ਕਿਹੜੇ ਸ਼ਖਸ ਦੀ, ਕਿਹੜੇ ਮਤਲਬ ਵਰਕਰ ਦੀ, ਕਿਹੜੇ ਵਲੰਟੀਅਰ ਦੀ, ਕਿਹੜੇ ਲੀਡਰ ਦੀ ਕਿੱਥੇ ਜ਼ਰੂਰਤ ਹੈਗੀ ਹੈ, ਉਸਦੇ ਅਕੋਰਡਿੰਗਲੀ ਉਹ ਫੈਸਲਾ ਕੀਤਾ ਜਾਂਦਾ ਹੈਗਾ। ਔਰ ਜਿੱਥੋਂ ਤੱਕ ਸਰਕਾਰ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਸੰਬੰਧ ਹੈਗਾ, ਤੁਸੀਂ ਵੀ ਜਾਣਦੇ ਹੋ, ਠੀਕ ਹੈ ਨਾ, ਇਹ ਮੁੱਖ ਮੰਤਰੀ ਸਾਹਿਬ ਦੇ ਅਧਿਕਾਰ ਖੇਤਰ 'ਚ ਆਉਂਦਾ ਹੈਗਾ। ਉਹਨਾਂ ਨੇ ਇਹ ਦੇਖਣਾ ਕਿ ਆਪਣੀ ਟੀਮ ਦੇ ਵਿੱਚ ਕਿਹੜੇ ਮੈਂਬਰ ਨੂੰ ਕਿੱਥੇ ਲਗਾਉਣਾ ਹੈਗਾ। ਇਹ ਰੂਟੀਨ ਪ੍ਰੋਸੈਸ ਹੈ, ਇਹ ਨਹੀਂ ਹੈਗਾ ਕਿ ਇਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਹੋ ਰਿਹਾ ਹੈਗਾ ਤੇ ਜਾਂ ਪਹਿਲਾਂ ਕਦੇ ਹੋਇਆ ਨਹੀਂ, ਹਰ ਸਰਕਾਰ ਦੇ ਵਿੱਚ ਪੂਰੇ ਕੰਟਰੀ ਦੇ ਵਿੱਚ ਹੁੰਦਾ ਹੀ ਹੈ। ਅੱਛਾ, ਅਰਸ਼ਦੀਪ ਕਲੇਰ ਸਾਹਿਬ ਵੀ ਸਾਡੇ ਨਾਲ ਜੁੜ ਗਏ ਨੇ। ਮੈਂ ਪਹਿਲਾਂ ਤੁਹਾਡੇ ਤੋਂ ਉਹਨਾਂ ਦਾ ਜਵਾਬ ਚਾਹੂੰਗਾ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਜਾਂ ਜੋ ਟਵੀਟ ਕੀਤਾ ਕਿ ਤੁਸੀਂ ਗੱਡੀ ਦਾ ਇੰਜਨ ਬਦਲਣ ਦੀ ਜ਼ਰੂਰਤ ਹੈ ਔਰ ਤੁਸੀਂ ਟਾਇਰ ਬਦਲੀ ਜਾ ਰਹੇ ਹੋ, ਉਹਦੇ ਤੇ ਕੀ ਪ੍ਰਤੀਕਰਮ ਹੈ ਤੁਹਾਡਾ? ਦੇਖੋ, ਮੈਂ ਅਰਸ਼ਦੀਪ ਕਲੇਰ ਜੀ ਦਾ ਜਿਹੜਾ ਹੈਗਾ ਉਹ ਟਵੀਟ ਪੜ੍ਹਿਆ ਸੀ ਤੇ ਸਾਡੀ ਗੱਡੀ ਵੀ ਠੀਕ ਆ ਤੇ ਸਾਡਾ ਇੰਜਨ ਵੀ ਠੀਕ ਆ। ਇਹ ਉਹੀ ਗੱਡੀ ਤੇ ਉਹੀ ਇੰਜਨ ਹੈ ਜਿਸ ਇੰਜਨ ਨੇ ਤੇ ਜਿਸ ਗੱਡੀ ਨੇ ਜਿੰਨਾ ਹਾਲਾਤਾਂ ਚ ਇਹ ਲੋਕਾਂ ਨੇ ਪੰਜਾਬ ਨੂੰ ਪਹੁੰਚਾਇਆ ਸੀ ਉਹਦੇ ਚੋਂ ਬਾਹਰ ਕੱਢਿਆ। ਭਾਵੇਂ ਉਹ ਗੈਂਗਸਟਰਵਾਦ ਦੀ ਗੱਲ ਹੋਵੇ, ਅਸੀਂ ਨਿੱਤ ਦੇਖਦੇ ਹੈਗੇ ਕਿ ਕਿਸ ਤਰੀਕੇ ਨਾਲ ਸਕੰਜਾ ਗੈਂਗਸਟਰਾਂ ਦੇ ਉੱਤੇ ਕੱਸਿਆ ਜਾ ਰਿਹਾ ਹੈਗਾ, ਚਾਹੇ ਮਾਫੀਆ ਚਲਾਉਣ ਦੀ ਗੱਲ ਹੋਵੇ ਤੇ ਚਾਹੇ ਯਾਨੀ ਕਿ ਡਰੱਗ ਤਸਕਰਾਂ ਦੀ ਗੱਲ ਹੋਵੇ। ਮਤਲਬ ਇਹਨਾਂ ਦੇ ਰਾਜ ਦੇ ਵਿੱਚ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਸੀ, ਚਾਹੇ ਉਹ ਨਾਭਾ ਜੇਲ੍ਹ ਬ੍ਰੇਕ ਦੀ ਗੱਲ ਹੋਵੇ, ਸੁੱਖਾ ਕਾਲਵਾ ਦਾ ਕਤਲ ਹੋਵੇ ਜਾਂ ਬੇਅਦਬੀ ਵਰਗੀ ਇਹ ਘਟਨਾ ਜਿਹੜੀ ਹੈਗੀ ਜਿਹੜੀ ਕਿ ਪੰਜਾਬ ਮਾੜੀ ਘਟਨਾ ਸੀ ਉਹ ਵਾਪਰਨ ਦੀ ਗੱਲ ਹੋਵੇ ਤਾਂ ਨੈਚੁਰਲੀ ਹੈ ਸਾਡੇ ਤੇ ਸਵਾਲ ਉਠਾਉਣ ਦੀ ਬਜਾਏ ਮੈਂ ਵੀ ਇੱਕ ਜਾਨੀ ਕਿ ਵੀਡੀਓ ਜਾਰੀ ਕੀਤੀ ਹੈ, ਅਸੀਂ ਵੀ ਇਸ ਤੇ ਸਵਾਲ ਉਠਾਏ ਨੇ ਕਿ ਸਾਡਾ ਤਾਂ ਇੰਜਨ ਵੀ ਠੀਕ ਹੈ ਤੇ ਸਾਡੇ ਡੱਬੇ ਵੀ ਠੀਕ ਨੇ, ਜੇਕਰ ਜ਼ਰੂਰਤ ਹੈਗੀ ਹੈ ਤੁਹਾਨੂੰ ਆਪਣਾ ਇੰਜਨ ਬਦਲਣ ਦੀ ਜ਼ਰੂਰਤ ਹੈ ਕਿਉਂਕਿ ਤੁਹਾਡਾ ਉਹ ਇੰਜਨ ਹੈ ਜਿਸਨੇ ਅਕਾਲੀ ਦਲ ਦਾ ਮਾਨਵਤਾ ਇਤਿਹਾਸ 100 ਸਾਲ ਦਾ ਇਤਿਹਾਸ ਰਿਹਾ ਹੈ ਜਿਸ ਤੇ ਕਦੇ ਲੋਕ ਜਾਨੀ ਕਿ ਦੀਵਾਨੇ ਹੁੰਦੇ ਸੀ ਤੇ ਅੱਜ ਉਸ ਪਾਰਟੀ ਦਾ ਉਹ ਹਾਲਾਤ ਹੋ ਗਏ ਨੇ ਜੇ 11 ਮੈਂਬਰੀ ਕਮੇਟੀ ਤੁਹਾਨੂੰ ਬਣਾਉਣੀ ਪੈ ਜਾਵੇ 11 ਮੈਂਬਰੀ ਕਮੇਟੀ ਤੁਹਾਡੇ ਤੋਂ ਬਣਦੀ ਨਹੀਂ। ਸੋ ਇਸ ਕਰਕੇ ਸਾਨੂੰ ਸਲਾਹ ਦਿੰਦੀ ਤੇ ਬਿਹਤਰ ਹੈਗਾ ਤੁਸੀਂ ਆਪਣੇ ਗਿਰੇਬਾਨ ਦੇ ਵਿੱਚ ਝਾਕੋ, ਆਪਣੀ ਪਾਰਟੀ ਦੇ ਵਿੱਚ ਦੇਖੋ, ਉਸੇ ਜਾਨੀ ਕਿ ਮੁਲਾਂਕਣ ਕਰੋ ਤੇ ਆਪਣੇ ਇੰਜਨ ਨੂੰ ਬਦਲੋ, ਨਾ ਕਿ ਸਾਡੇ ਤੇ ਸਵਾਲ ਉਠਾਓ। ਕਲੇਰ ਸਾਹਿਬ, ਸੋਰੀ ਲਿਆ, ਤੁਸੀਂ ਮੈਂ ਸਵਾਲ ਕੀ ਰਿਪੀਟ ਕਰਨਾ ਹੈ ਜੀ? ਬਰਾੜ ਸਾਹਿਬ, ਇਹਨਾਂ ਨੀਲ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ ਕਿ ਸਰਕਾਰ ਨੇ ਤਾਂ ਜਵਾਬ ਦੇਣਾ, ਸਰਕਾਰ ਜਵਾਬ ਦੇ, ਲੋਕਾਂ ਨੇ 92 MLA ਜਿਤਾਏ ਨੇ, ਵੋਟਾਂ ਪਾਈਆਂ ਨੇ ਤੇ ਅੱਜ ਇਹ ਗੱਲਾਂ ਕਰਦੇ ਨੇ। ਦੇਖੋ, 2.5 ਸਾਲ ਹੋ ਗਏ, ਬੇਅਦਬੀਆਂ ਹੋਈਆਂ, ਬੇਅਦਬੀਆਂ ਦੇ ਇਨਸਾਫ ਕਿਹਨੇ ਦੇਣਾ ਸੀ, ਮੁਲਜ਼ਮ ਕਿਹਨੇ ਫੜਨੇ ਸੀ, ਮੁਲਜ਼ਮਾਂ ਨਾਲ ਗੰਢ ਤੁਪ ਤਹਿ ਕਰੀ ਬੈਠੇ ਨੇ। ਇਹਨਾਂ ਨੂੰ ਪੁੱਛੋ ਵੀ 164 ਦੇ ਬਿਆਨ ਹੋਣ ਦੇ ਬਾਵਜੂਦ ਵੀ ਹਨੀਪ੍ਰੀਤ ਤੇ ਪਰਚਾ ਕਿਉਂ ਨੀ ਦੇ ਰਹੇ, ਕਿਉਂ ਪੰਜਾਬ ਤੋਂ ਬਾਹਰ ਕੇਸ ਗਏ ਬੇਅਦਬੀਆਂ ਦੇ, ਕਿਉਂ ਟ੍ਰਾਇਲ ਸਟੇ ਹੋਈ। ਮੇਰਾ ਬੜਾ ਸਿੱਧਾ ਜਿਹਾ ਸਵਾਲ ਹੈ ਕਿ 2.5 ਸਾਲ ਦੇ ਵਿੱਚ ਲੋਕਾਂ ਨਾਲ ਕੀਤੇ ਕੋਈ ਵੀ ਵਾਅਦਾ ਪੂਰਾ ਨੀ ਹੋਇਆ, ਔਰ ਉਸ ਤੋਂ ਬਿਨਾਂ ਅਗਰ ਕਾਰਗੁਜ਼ਾਰੀ ਹੀ ਦੇਖ ਕੇ ਮੰਤਰੀ ਬਦਲੇ ਜਾਂਦੇ ਨੇ ਤਾਂ ਸੂਬੇ ਦੇ ਵਿੱਚ ਜੇ ਕਿਸੇ ਕਾਰਗੁਜ਼ਾਰੀ ਤੇ ਸਭ ਤੋਂ ਵੱਡੇ ਸਵਾਲ ਨੇ ਉਹਨੇ ਗ੍ਰਹਿ ਮੰਤਰੀ ਦੀ ਕਾਰਗੁਜ਼ਾਰੀ ਤੇ, ਕਿਉਂਕਿ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚੋਂ ਅਗਰ ਇੰਟਰਵਿਊ ਹੁੰਦੀ ਹੈ, CIA ਸਟਾਫ 'ਚੋਂ ਹੁੰਦੀ ਹੈ, ਹਾਈ ਕੋਰਟ ਦੀ ਸਿੱਟ ਕਹਿੰਦੀ ਹੈ ਕਿ CIA ਸਟਾਫ 'ਚੋਂ ਹੋਈ ਹੈ, ਤਾਂ ਉਹ ਸਵਾਲ ਗ੍ਰਹਿ ਮੰਤਰੀ ਦੇ ਉੱਤੇ ਹੈ। ਅਗਰ DGP ਤੋਂ ਹਾਈ ਕੋਰਟ 'ਚ ਮਾਫ਼ੀ ਮੰਗਾਈ ਜਾਂਦੀ ਹੈ, ਕਿਹਾ ਜਾਂਦਾ ਕਿ ਐਵੇਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਨਸ਼ਾ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ, ਤਾਂ ਸਵਾਲੀਆ ਨਿਸ਼ਾਨ ਗ੍ਰਹਿ ਮੰਤਰੀ ਤੇ ਹੈ। ਗ੍ਰਹਿ ਮੰਤਰੀ ਬਦਲ ਨਹੀਂ ਰਹੇ, ਮੈਂ ਤਾਂ ਹੀ ਕਿਹਾ ਸੀ ਇੰਜਨ ਬਦਲਣ ਦੀ ਲੋੜ ਹੈ, ਤੁਸੀਂ ਟਾਇਰ ਬਦਲੀ ਜਾਂਦੇ, ਇੰਜਨ ਤਾਂ ਸੀਜ਼ ਕੀਤਾ ਪਿਆ। ਔਰ ਜਿੱਥੇ ਵੱਡੇ ਇਲਜ਼ਾਮ ਨੇ ਉਹ ਨੇ 100 ਕਰੋੜ ਦਾ ਘਟਾਲਾ, ਉਹ ਵੀ ਪੁਲਿਸ ਮਹਿਕਮੇ ਦੇ ਵਿੱਚ ਇੱਕ ਇੰਸਪੈਕਟਰ ਨੇ ਲਾਏ ਨੇ, ਉਹ ਵੀ ਗ੍ਰਹਿ ਮੰਤਰੀ ਦਾ ਮਹਿਕਮਾ, ਨਾ ਤਾਂ ਹਰਜੋਤ ਬੈਂਸ ਤੇ ਕੋਈ ਕਾਰਵਾਈ, ਨਾ ਗ੍ਰਹਿ ਮੰਤਰੀ ਤੇ ਕੋਈ ਕਾਰਵਾਈ। ਸੋ ਇਹ ਜਿਹੜਾ 6 ਮਹੀਨੇ ਆਪਾਂ ਕੈਬਨਿਟ ਐਕਸਪੈਂਸ਼ਨ ਕਰਨ ਲੱਗ ਜਾਂਦੇ ਹਾਂ, 4 ਬੰਦੇ ਲਏ, 4 ਦੀ ਛੁੱਟੀ ਕੀਤੀ, ਇਹਦੇ ਨਾਲ ਕੀ ਪੰਜਾਬ ਦੇ ਵਿੱਚ ਹਾਲਾਤ ਸੁਧਰ ਰਹੇ ਨੇ? ਡਰੱਗਸ ਦੇ ਉੱਤੇ ਜਿਹੜਾ 1000 ਰੁਪਇਆ ਪ੍ਰਤੀ ਮਹਿਲਾ ਦੇਣਾ ਸੀ, ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਫਰੌਤੀਆਂ ਨੇ 1 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਪੰਜਾਬ ਸਥਿਤੀ ਸੁਧਰ ਕਿੱਥੇ ਰਹੀ ਹੈ? ਸੋ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਭਾਈ, ਜਿੱਥੇ ਤੁਸੀਂ ਬਾਰ ਬਾਰ ਗੱਡੀ ਦੇ ਟਾਇਰ ਬਦਲ ਕੇ ਦੇਖ ਲਿਓ ਕਿ ਕੰਮ ਨਹੀਂ ਸੁਧਰਿਆ, ਇੰਜਨ ਹੀ ਨਵਾਂ ਰਖਾ ਲਓ। ਹੋ ਸਕਦਾ ਇੰਜਨ ਰੱਖਣ ਦੇ ਨਾਲ ਗੱਡੀ ਤੁਹਾਡੀ ਠੀਕ ਤੁਰ ਪਏ, ਉਹ ਸਪੀਡ ਠੀਕ ਫੜ ਲਏ,
ਸੋ ਜਿਹਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਆ ਉਹਨੂੰ ਬਦਲ ਨਹੀਂ ਰਹੇ, ਦੂਜਿਆਂ ਨੂੰ ਬਦਲ ਕੇ ਫਿਰ ਕਟਾਰੂ ਚੱਕ ਨੂੰ ਕਿਉਂ ਨਹੀਂ ਬਦਲਿਆ ਜੀ ਦੱਸੋ? ਮਤਲਬ ਸਮਝ ਤੋਂ ਬਾਹਰ ਹੈ ਵੀ ਇਹ ਬਦਲਣ ਦਾ ਪੈਰਾਮੀਟਰ ਹੈ ਕੀ ਹੈ। ਸੋ ਇਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਸਿਰਫ ਤੇ ਸਿਰਫ ਆਪਦੇ ਜਿਹੜੇ 92 MLA ਨੇ ਕਿ ਪਾਰਟੀ ਨਾ ਟੁੱਟ ਜੇ, ਪਾਰਟੀ ਦੇ ਵਿੱਚ ਸਪਲਿਟ ਨਾ ਹੋ ਜੇ, ਇਹ ਹਰ ਇੱਕ MLA ਦੇ ਇੱਕ ਬੀਤੀ ਲਾਈ ਜਾਂਦੀ ਹੈ। ਚਲੋ ਮੈਂ ਨੀਲਕਰ ਖੋਰਾ ਕੋਲੇ ਆ ਰਹੇ ਹਾਂ, ਸਾਡੇ ਨਾਲ ਕਾਂਗਰਸ ਤੋਂ ਸੁਖਵਿੰਦਰ ਕੋਟਲੀ ਸਾਹਿਬ ਔਰ ਸਾਡੇ ਨਾਲ ਬੀਜੇਪੀ ਤੋਂ ਵਿਨੀਤ ਜੋਸ਼ੀ ਜੀ ਜੁੜ ਗਏ ਨੇ। ਇੱਕ ਇੱਕ ਪ੍ਰਤੀਕਰਮ ਛੋਟਾ ਛੋਟਾ, ਕੋਟਲੀ ਸਾਹਿਬ ਨਵੀਂ ਕੈਬਨਿਟ ਐਕਸਪੈਂਸ਼ਨ ਨੂੰ ਕਿਸ ਲਿਹਾਜ਼ ਨਾਲ ਦੇਖ ਰਹੇ ਹੋ? ਦੇਖੋ ਬਰਾੜ ਸਾਹਿਬ, ਜਿਹੜਾ ਇਹ ਨਵੀਂ ਇਹ ਕੋਈ ਕੰਮ ਦਾ ਨਵਾਂ ਹੋਣ ਨਹੀਂ ਲੱਗਾ, ਇਹ ਤਾਂ 4-5 ਵਾਰੀ ਪਹਿਲਾਂ ਬਥੇਰਾ ਹੋ ਚੁੱਕਾ। ਜਿਹੜਾ ਇਸ 92 ਵਿਧਾਇਕਾਂ ਨੂੰ ਇੱਕ ਬਹੁਤ ਵੱਡਾ ਫਤਵਾ ਦੇ ਕੇ ਲੋਕਾਂ ਨੇ ਬਣਾਇਆ ਸੀ, ਉਹ ਸਰਕਾਰ ਇਹ ਦੱਸੇ ਕਿ ਸਰਕਾਰ 3 ਚੀਜ਼ਾਂ ਦੇ ਉੱਤੇ ਵਿਰਾਟ ਸਾਹਿਬ ਆਈ ਸੀ, ਨਸ਼ਾ ਮੁਕਤ ਪੰਜਾਬ, ਧਰਨਾ ਮੁਕਤ ਪੰਜਾਬ ਤੇ ਕਰਜ਼ਾ ਮੁਕਤ ਪੰਜਾਬ। ਲੇਕਿਨ ਇਹ ਤਿੰਨਾਂ ਮਾਮਲਿਆਂ ਦੇ ਅੰਦਰ ਸਰਕਾਰ ਜਿਹੜੀ ਹੈ ਉਹ ਬੁਰੀ ਤਰ੍ਹਾਂ ਜਿਹੜੀ ਆ ਉਹ ਫੇਲ ਹੋਈ, ਔਰ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਵਿਗੜ ਗਿਆ, ਕੀਤੇ ਵਾਅਦੇ ਪੂਰੇ ਨਾ ਹੋਏ, ਬਹੁਤ ਕੁਝ ਜਿਹੜਾ ਸੀਗਾ ਉਹ ਅਧੂਰਾ ਰਹਿ ਗਿਆ। ਇਸ ਕਰਕੇ ਜਿਹੜਾ ਇਸ ਚੀਜ਼ ਦੇ ਲਈ ਮੁੱਖ ਮੰਤਰੀ ਨੂੰ ਲਾਂਭੇ ਹੋਣਾ ਚਾਹੀਦਾ ਹੈ, ਉਹ ਵਜ਼ੀਰਾਂ ਨੂੰ ਲਾਂਭੇ, ਜੇ ਕਿਸੇ ਵਜ਼ੀਰ ਨੂੰ ਲਾਂਭੇ ਕੀਤਾ ਜਾ ਰਿਹਾ ਤਾਂ ਇਹ ਤਾਂ ਦੱਸਿਆ ਜਾਵੇ ਕਿ ਉਹਨਾਂ ਦੇ ਖਿਲਾਫ਼ ਅੱਜ ਤੱਕ ਬਣਦੀ ਕਾਰਵਾਈ ਕਿਹੜੀ ਕੀਤੀ ਹੈ। ਜੇ ਉਹਨਾਂ ਨੂੰ ਹਟਾਇਆ ਜਾਂ ਹੋਰ ਕਿਸੇ ਨੂੰ ਲਾ ਰਹੇ ਨੇ, ਇਹਨਾਂ ਦੇ MLA ਅੰਦਰ ਗਏ, ਉਹ ਆਪਣੇ ਸਿਹਤ ਮੰਤਰੀ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਵੀ ਇਹਨਾਂ ਨੇ ਫੜ ਫੜ ਅੰਦਰ ਦਿੱਤੇ, ਜੇ ਇਹਨਾਂ ਨੇ ਵਜ਼ੀਰਾਂ ਨੂੰ ਹਟਾਉਣਾ ਆ ਤਾਂ ਜਿਹਨਾਂ ਦੇ ਕਾਰਨ ਸਰਕਾਰ ਨੂੰ ਨਮੋਜੀ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਫਿਰ ਉਹਨਾਂ ਦੇ ਖਿਲਾਫ਼ ਬਣਦੀ ਕਾਰਵਾਈ ਤਾਂ ਕਰਨ। ਜੇ ਕਾਰਵਾਈ ਨਹੀਂ ਕਰਨੀ ਤਾਂ ਫਿਰ ਮੈਨੂੰ ਇਉਂ ਲੱਗਦਾ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਾਂਭੇ ਹੋ ਜਾਣਾ ਚਾਹੀਦਾ ਆ, ਕਿਸੇ ਹੋਰ ਨੂੰ ਮੌਕਾ ਦੇਵੇ। ਹਾਲੇ ਉਹਨਾਂ ਦੇ ਕੋਲ ਵਿਧਾਇਕਾਂ ਦਾ ਮੈਂਡੇਟ ਹੈ। ਵੈਸੇ ਤਾਂ ਮੈਂ ਪੰਜਾਬ ਦੀ ਅਸੈਂਬਲੀ 'ਚ ਦੇਖਿਆ ਕਿ 9 ਦੇ ਕਰੀਬ ਵਿਧਾਇਕਾਂ ਨੇ ਸ਼ਰੇਆਮ ਸਰਕਾਰ ਦੇ ਖਿਲਾਫ਼ ਅਸੈਂਬਲੀ ਦੀ ਸਲ ਦੇ ਉੱਤੇ ਕਿਹਾ ਕਿ ਸਾਡੀ ਕੋਈ ਸੁਣਦਾ ਨਹੀਂ, ਸਾਡੇ ਕੋਈ ਕੰਮ ਨਹੀਂ ਹੋ ਰਿਹਾ, ਲੋਕਾਂ ਦੇ ਵਾਅਦੇ ਪੂਰੇ ਨਹੀਂ ਹੋ ਰਹੇ, ਲੋਕ ਬੜੇ ਸਾਡੇ ਤੋਂ ਦੁਖੀ ਤੇ ਨਿਰਾਸ਼ ਨੇ। ਤੇ ਜੇ ਫਿਰ ਉਹਨਾਂ ਦੀ ਸਰਕਾਰ ਦੇ MLA ਖੁਦ ਜਿਹੜਾ ਉਹ ਬੋਲਣ ਜਾਣ ਤਾਂ ਫਿਰ ਜੇ ਮੁੱਖ ਮੰਤਰੀ ਆਪਣੀ ਨੈਤਿਕਤਾ ਗਵਾ ਚੁੱਕਾ ਤਾਂ ਮੁੱਖ ਮੰਤਰੀ ਨੂੰ ਲਾਂਭੇ ਹੋਣਾ ਚਾਹੀਦਾ ਵਜ਼ੀਰ। ਚਲੋ ਮੈਂ ਵਨੀਤ ਜੀ ਤੋਂ ਵੀ ਇੱਕ ਰਿਐਕਸ਼ਨ ਲੈ ਲਾਂ। ਵਨੀਤ ਜੀ ਜੀ, ਨਵੀਂ ਕੈਬਨਿਟ ਐਕਸਪੈਂਸ਼ਨ ਤੇ ਵਨੀਤ ਜੀ। ਬਰਾੜ ਸਾਹਿਬ, ਗੱਲ ਇਹ ਕਿ ਇਹ ਤਾਂ CM ਦਾ ਪ੍ਰੈਰੋਗੇਟਿਵ ਹੈ ਕਿਹਨੂੰ ਮੰਤਰੀ ਬਣਾਉਣਾ, ਕਿਹਨੂੰ ਨਹੀਂ ਬਣਾਉਣਾ। ਠੀਕ ਹੈ, ਇਹਦੇ ਅੰਦਰ ਸਾਡਾ ਟਿੱਪਣੀ ਕਰਨਾ ਬਣਦਾ ਨਹੀਂ। ਪਰ ਇੱਕ ਪੋਲੀਟੀਕਲ ਪਾਰਟੀ ਜਿਹੜੀ ਹਮੇਸ਼ਾ ਹੀ ਓਪੋਜੀਸ਼ਨ 'ਚ ਹੁੰਦੇ ਹੋਏ ਸਾਰੀਆਂ ਸਿਆਸੀ ਪਾਰਟੀਆਂ 'ਤੇ ਉਂਗਲੀ ਚੱਕਦੀ ਰਹੀ, ਉਹਨਾਂ ਦੀ ਕਦਰਾਂ ਕੀਮਤਾਂ 'ਤੇ ਉਂਗਲੀ ਚੱਕਦੀ ਰਹੀ, ਸਰਕਾਰ ਔਰ ਪਾਰਟੀ ਚੰਦ ਤਰੀਕਿਆਂ 'ਤੇ ਉਂਗਲੀ ਚੱਕਦੀ ਰਹੀ, ਉਸ ਪਾਰਟੀ ਦੇ ਜਦ ਫੇਰਬਦਲ ਹੁੰਦਾ ਹੈ ਫਿਰ ਤਾਂ ਗੱਲ ਪੁੱਛਣੀ ਬਣਦੀ ਹੈ। ਦੇਖੋ, ਗੱਲ ਇਹ ਹੈ ਕਿ ਵੀ ਦੋ ਤਰੀਕੇ ਨਾਲ ਇਸ ਸਰਕਾਰ ਦਾ ਮੁਲਿਆਂਕਣ ਹੋਣਾ ਹੈ, ਇੱਕ ਚੋਣਾਂ ਤੋਂ ਪਹਿਲੇ ਕੀਤੇ ਵਾਅਦੇ ਕਿੰਨੇ ਪੂਰੇ ਕੀਤੇ, ਦੂਜਾ ਸਰਕਾਰ ਕਿਵੇਂ ਚਲਾਈ। ਤੇ ਮੈਂ ਕਹਾਂਗਾ ਦੋਨੋਂ ਮਾਮਲਿਆਂ 'ਚ ਸਰਕਾਰ ਫੇਲ ਹੋਈ ਹੈ। ਜੋ ਕਿਤੇ ਚੋਣ ਵਾਅਦੇ ਕੋਈ ਪੂਰੇ ਨਹੀਂ ਕੀਤੇ, ਇੱਕ ਵਾਅਦਾ ਕੀਤਾ, ਅੱਧਾ ਵਾਅਦਾ ਪੂਰਾ ਕੀਤਾ ਕਿ 300 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਲੇਕਿਨ 24 ਘੰਟੇ ਬਿਜਲੀ ਨਹੀਂ ਦਿੱਤੀ, ਟ੍ਰੇਡ ਕਮਰਸ ਨੂੰ ਬਿਜਲੀ ਦਾ ਕੰਸੈਸ਼ਨ ਨਹੀਂ ਦਿੱਤਾ। ਇੰਨਾ ਹੀ ਨਹੀਂ ਹੈ, ਫਿਰ ਇੱਕ ਸਭ ਤੋਂ ਵੱਡਾ ਮੁੱਦਾ ਜਿਹੜਾ ਸਾਡਿਆਂ ਦੇ ਮਤਲਬ ਸਾਡੇ ਲਈ ਬੜਾ ਇੱਕ ਇਮੋਸ਼ਨਲ ਮੁੱਦਾ ਹੈ, ਭਾਵਨਾਤਮਕ ਮੁੱਦਾ ਹੈ, ਬਰਗਾੜੀ, ਉਸ ਦਾ ਵੀ ਹਰ ਕੋਈ ਇਨਸਾਫ ਦਾ ਇੱਕ ਕਦਮ ਵੀ ਇਹ ਚੱਕ ਨਹੀਂ ਪਾਏ। ਹਾਲਾਂਕਿ ਨੀਲਗਰ ਜੀ ਬੋਲਣਗੇ, ਗੱਲਾਂ ਬੋਲਣਗੇ, 2.5 ਸਾਲ ਬੀਤ ਗਏ ਨੇ। ਮੈਂ ਨੀਲਗਰ ਜੀ ਨੂੰ ਬੇਨਤੀ ਕਰੂੰਗਾ, ਆਪਣੇ ਪੁਰਾਣੇ ਵੀਡੀਓ ਚੱਕ ਲਓ, ਆਪਣੇ ਪੁਰਾਣੇ ਮਤਲਬ ਗਰਗ ਸਾਹਿਬ ਦੇ ਨੀ, ਮਾਨਯੋਗ ਕੇਜਰੀਵਾਲ ਸਾਹਿਬ ਦੇ, ਮਾਨਯੋਗ ਭਗਵੰਤ ਮਾਨ ਸਾਹਿਬ ਦੇ, ਵੀ ਆਉਂਦੇ ਹੀ ਅਸੀਂ ਜਿਹੜਾ ਹੈਗਾ ਨਿਆਂ ਕਰਾਂਗੇ, ਅਸੀਂ ਪਹਿਲੇ ਮਹੀਨੇ 'ਚ ਹੀ ਅੰਦਰ ਦੇਵਾਂਗੇ, ਜੋ ਇਹਨਾਂ ਦੇ ਵੀਡੀਓ ਨੂੰ ਸੁਣ ਲੈਣ, ਉਹਨਾਂ ਵੀਡੀਓ ਦੇਖਣ ਤੇ ਉਹ ਬਰਗਾੜੀ ਦਾ ਮੁੱਦਾ ਵੀ ਹੁਣ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਮੇਰੀ ਬੇਨਤੀ ਹੈ ਵੀ ਸਰਕਾਰ ਦੀ ਜੇ ਮੁਲਿਆਂਕਣ ਕਰਨਾ ਹੀ ਹੈ ਮੁੱਖ ਮੰਤਰੀ ਸਾਹਿਬ ਨੇ, ਤੇ ਉਹਨਾਂ ਗੱਲਾਂ ਤੇ ਕਰਨ ਜੋ ਕਹਿ ਕੇ ਆਏ ਸੀ। ਇਹ ਫਿਰ ਮਜ਼ਾਕ ਬਣਾਉਂਦੇ ਸੀ, ਹੂਤਰ ਵੱਜਦਾ, ਵੱਡਾ ਬਾਦਲ, ਛੋਟਾ ਬਾਦਲ, ਬਹੂ ਖਾਣਾ, ਯੇ ਵੋ, ਸਾਰੇ ਨਾਲ ਗਿਣਦੇ ਸੀਗੇ। ਹੁਣ ਮਾਨ ਸਾਹਿਬ ਤੁਹਾਡਾ ਵੀ ਹੂਤਰ ਵੱਜਦਾ ਹੈਨਾ, ਸਾਡੀ ਮਾਨਯੋਗ ਨਹੀਂ ਭਾਬੀ ਜੀ ਦਾ ਵੀ ਹੂਤਰ ਵੱਜਦਾ, ਸਾਡੀ ਮਾਤਾ ਜੀ ਦਾ ਵੀ ਹੂਤਰ ਵੱਜਦਾ, ਸਾਡੇ ਕੀ ਕਹਿੰਦੇ ਭੈਣ ਜੀ ਦਾ ਵੀ ਹੂਤਰ ਵੱਜਦਾ, ਸਾਰੇ ਦੇ ਹੂਤਰ ਵੱਜਦੇ ਨੇ। ਵੀਡੀਓ ਵਾਇਰਲ ਹੁੰਦੇ ਨੇ ਕਿ SCM ਜਿਹੜਾ ਮਾਨਯੋਗ ਭਾਬੀ ਜੀ ਨਾਲ ਚੱਲਦੇ ਨੇ, ਮਿਸਿਸ CM ਨਾਲ ਚੱਲਦੇ ਨੇ, ਉਹ ਕਿਉਂ ਚੱਲਦੇ ਨੇ?
ਸੋ ਗੱਲ ਇਹ ਕਿ ਇਹਨਾਂ ਗੱਲਾਂ ਦਾ ਮੁਲਾਂਕਣ ਹੋਣਾ ਚਾਹੀਦਾ। ਸੋ ਝੂਠ ਦੇ ਨਾਂ ਤੇ ਰਾਜਨੀਤੀ ਕਰਨ ਵਾਲੇ ਜਿਹੜੇ ਸਾਡੀ ਆਮ ਆਦਮੀ ਪਾਰਟੀ ਹੈ, ਝੂਠ ਦੇ ਨਾਂ ਤੇ ਰਾਜਨੀਤੀ ਕਰਨ ਵਾਲੇ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੇ ਸਾਰੇ ਪ੍ਰਵਕਤਾ, ਇਹਨੂੰ ਇਹ ਬੇਨਤੀ ਹੈ ਕਿ ਸਾਨੂੰ ਸਮਝਾ ਦੇਣ ਕਿ ਚਾਰ ਮੰਤਰੀ ਕਿਉਂ ਲਾਂਬੇ ਕੀਤੇ ਹੈ, ਇਹਨਾਂ ਦੇ ਖਿਲਾਫ਼ ਕੀ ਐਲੀਗੇਸ਼ਨ ਸੀਗੇ, ਕਰਪਸ਼ਨ ਦੇ ਸੀਗੇ, ਇਹਨੇ ਐਫੀਸ਼ੀਐਂਸੀ ਦੇ ਸੀ ਕੰਮ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ, ਕਿਹੜੇ ਐਲੀਗੇਸ਼ਨ ਸੀ ਜਿਹੜੇ ਇਹਨੂੰ ਲਾਂਬੇ ਕੀਤਾ ਪ੍ਰੈਰੋਗੇਟਿਵ ਤੁਹਾਡਾ। ਨੀਲ ਗਰਗ ਸਾਹਿਬ, ਮੋਟੇ ਤੌਰ ਤੇ ਤਿੰਨਾਂ ਹੀ ਬੁਲਾਰਿਆਂ ਨੇ, ਬੀਜੇਪੀ, ਅਕਾਲੀ ਦਲ ਔਰ ਕਾਂਗਰਸ, ਤਿੰਨਾਂ ਹੀ ਬੁਲਾਰਿਆਂ ਨੇ ਇੱਕ ਚੀਜ਼ ਦਾ ਇੱਕ ਸਵਾਲ ਕਾਮਨ ਪੁੱਛਿਆ ਕਿ ਜਿਹੜੇ ਚਾਰ ਹਟਾਏ ਗਏ ਉਹਨਾਂ ਨੂੰ ਕਿਉਂ ਹਟਾਇਆ ਗਿਆ? ਦੇਖੋ ਬਿਲਕੁਲ ਇੱਕ ਜੋਸ਼ੀ ਸਾਹਿਬ ਨੇ ਹੋਰ ਵੀ ਗੱਲ ਆਖੀ ਹੈ ਕਿ ਲੋਕ ਮੁਲਾਂਕਣ ਕਰਨਗੇ, ਬਿਲਕੁਲ ਲੋਕ ਮੁਲਾਂਕਣ ਕਰਨਗੇ, ਮੁਲਾਂਕਣ ਇੱਥੇ ਬੈਠ ਕੇ ਟੀਵੀ ਚੈਨਲਾਂ ਤੇ ਤੁਸੀਂ ਜਾਂ ਮੈਂ ਨਹੀਂ ਕਰ ਸਕਦੇ, ਔਰ ਨਾ ਹੀ ਸਰਕਾਰ ਇਹ ਫੇਲ ਹੈ, ਬਲਕਿ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਕੀਤੇ ਔਰ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰ ਰਹੇ ਹਾਂ। ਤੁਸੀਂ ਇੱਕ ਵਾਰ ਵਾਰ ਸਵਾਲ ਉਠਾ ਰਹੇ ਹੋ, ਮੈਂ ਪਹਿਲੇ ਹੀ ਇਸ ਚੀਜ਼ ਨੂੰ ਕਹਿ ਚੁੱਕਿਆ ਵਾਂ ਕਿ ਇਹ ਪਾਰਟੀ ਨੇ ਵੇਖਣਾ ਹੁੰਦਾ ਕਿ ਪਾਰਟੀ ਦੇ ਕਿਹੜੇ ਲੀਡਰ ਨੂੰ, ਕਿਹੜੇ ਵਰਕਰ ਨੂੰ, ਕਿਹੜੇ ਵਲੰਟੀਅਰ ਨੂੰ ਉਹਦੀਆਂ ਸੇਵਾਵਾਂ ਕਿੱਥੇ ਲੈਣੀਆਂ ਨੇ। ਇਹ ਮੁੱਖ ਮੰਤਰੀ ਨੇ ਦੇਖਣਾ ਹੁੰਦਾ ਕਿ ਉਹ ਆਪਣੀ ਸਰਕਾਰ ਦੇ ਵਿੱਚ ਉਸਨੇ ਕਿਸ ਨੂੰ ਮੰਤਰੀ ਕਿਹੜੇ ਪੋਰਟਫੋਲੀਓ ਦੇ ਉੱਤੇ ਰੱਖਣਾ ਹੈਗਾ। ਜੇਕਰ ਕਿਸੇ ਨੂੰ ਹਟਾਇਆ ਜਾ ਰਿਹਾ, ਇਹਦਾ ਮਤਲਬ ਇਹ ਨਹੀਂ ਕਿਸੇ ਦੋਸ਼ਾਂ ਦੇ ਤਹਿਤ ਉਸਨੂੰ ਹਟਾਇਆ ਜਾ ਰਿਹਾ। ਮੈਂ ਉਹ ਇਸ ਚੀਜ਼ ਨੂੰ ਕੋਟਲੀ ਸਾਹਿਬ ਦੇ ਖੁਦ MLA ਰਹੇ ਹੈਗੇ ਆ ਔਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈਗਾ, ਠੀਕ ਹੈ ਕਿ ਨਹੀਂ। ਇਸ ਤਰ੍ਹਾਂ ਦੀ ਯਾਨੀ ਕਿ ਗੁੰਮਰਾਹ ਨੂੰ ਪ੍ਰਚਾਰ ਦੀ ਬਜਾਏ ਤੁਸੀਂ ਗੱਲ ਮੁਲਾਂਕਣ ਦੀ ਕਰੋ, ਠੀਕ ਹੈ ਨਾ। ਤੁਸੀਂ ਗੱਲ ਪਾਰਟੀ ਯਾਨੀ ਕਿ ਸਰਕਾਰ ਦੀ ਜਿਹੜਾ ਹੈਗਾ ਕਾਰਗੁਜ਼ਾਰੀ ਤੇ ਕਰੋ। ਤੁਸੀਂ ਗੈਂਗਸਟਰਾਂ ਦੀ ਗੱਲ ਕਰਦੇ ਹੋ, ਇਹ ਗੈਂਗਸਟਰ ਉਹੀ ਨੇ 2007 ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਗੈਂਗਸਟਰ ਦਾ ਨਾਮ ਸੁਣਿਆ ਹੀ ਨਹੀਂ ਸੀ। ਗੈਂਗਸਟਰ ਹੁੰਦਾ ਕੀ ਹੈ, ਬਲਕਿ ਸਾਨੂੰ ਵੀ ਬੜਾ ਚੰਬਾ ਜਾਂਦੇ ਕਿ ਹੁੰਦੇ ਕੀ ਨੇ ਗੈਂਗਸਟਰ। ਇਹ ਉਦੋਂ ਜੋਸ਼ੀ ਸਾਹਿਬ ਤੁਹਾਡੀ ਸਰਕਾਰ ਹੁੰਦੀ ਸੀ, ਉਦੋਂ ਕਲੀਅਰ ਹੋਰਾਂ ਦੀ ਇੱਕ ਸਾਂਝੀ ਸਰਕਾਰ ਹੁੰਦੀ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਕੈਪਟਨ ਸਾਹਿਬ ਦੀ ਅਗਵਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈਗੀ ਹੈ। ਤੁਸੀਂ ਇਹ ਜਿਹੜੇ ਗੈਂਗਸਟਰਵਾਦ ਜੇ ਪੁਸ਼ਤ ਪਨਾਹੀ ਉਹਨਾਂ ਦੀ ਹੋਈ ਤਾਂ ਤੁਹਾਡੀਆਂ ਸਰਕਾਰਾਂ ਜੋ ਇਹ ਸਰਕਾਰ ਦੇ ਵਿੱਚ ਪੁਸ਼ਤ ਪਨਾਹੀ ਨਹੀਂ ਹੁੰਦੀ ਔਰ ਲਗਾਤਾਰ ਉਹਨਾਂ ਦੇ ਖਿਲਾਫ ਕਾਰਵਾਈ ਖੜ ਕੇ ਕਰਕੇ ਉਹਨਾਂ ਦੇ ਜਿਹੜੇ ਮੋਡਿਊਲ ਨੇ ਉਹ ਬਸਟ ਕੀਤੇ ਜਾ ਰਹੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਹੈਲੋ ਬਰਾੜ ਸਾਹਿਬ, ਦੂਸਰੀ ਗੱਲ ਸਰ ਮੈਨੂੰ ਗੱਲ ਕੰਪਲੀਟ ਕਰ ਲੈਂਦੇ ਹੋ। ਦੂਜੀ ਗੱਲ, ਇਹ ਸਰਕਾਰਾਂ ਜਿਹੜੀਆਂ ਖੁਦ ਮਾਫੀਆ ਚਲਾਉਂਦੀਆਂ ਰਹੀਆਂ ਹੁਣ, ਉਹ ਸਰਕਾਰ ਸਾਡੇ ਤੇ ਸਵਾਲ ਕਿਉਂ ਉਠਾਉਂਦੀਆਂ ਨੇ? ਤੁਸੀਂ ਆਪਣੇ ਕਿਹੜੇ ਕਲੀਅਰ ਸਾਹਿਬ ਤੋਂ ਜਵਾਬ ਲੈ ਲੈ ਸੀ ਕਲੀਅਰ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ ਜੀ? ਬਰਾੜ ਸਾਹਿਬ ਇੱਕ ਸੈਕਿੰਡ ਦਿਓ ਪਲੀਜ਼। ਹਾਂਜੀ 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 ਕੋਟਲੀ ਸਾਹਿਬ, ਮੈਂ ਇਹ ਕਹਿਣਾ ਚਾਹਨਾ ਕਿ ਤਾਂ ਹੀ ਜਿੰਨਾ ਕੁਝ ਬੋਲ ਰਹੇ ਆ, ਗਣਾ ਰਹੇ ਆ, ਭਈ ਲੋਕਾਂ ਨੇ ਸਾਨੂੰ ਤਾਂ ਲਾਂਭੇ ਕਰ ਦਿੱਤਾ। ਤੁਸੀਂ ਤਾਂ ਚੱਜ ਦੇ ਕੰਮ ਕਰਕੇ ਦਿਖਾਉਂਦੇ, ਜਿਨ੍ਹਾਂ ਨੂੰ 92 ਵਿਧਾਇਕ ਦਿੱਤੇ ਨੇ, ਤੁਹਾਨੂੰ ਫਿਰ 92 ਵਿਧਾਇਕ ਕਿਉਂ ਚੁਣ ਕੇ ਆਏ ਤੁਹਾਡੀ ਪਾਰਟੀ ਦੇ? ਕੋਟਲੀ ਸਾਹਿਬ ਚਿੰਤਾ ਕਿਉਂ ਕਰਦੇ? ਅਸੀਂ ਉਹੀ ਕੰਮ ਕਰ ਰਹੇ ਹਾਂ ਜਿਹੜੇ ਲੋਕ ਸਾਨੂੰ ਕਰਨ ਨੂੰ ਕਹਿੰਦੇ ਆ। ਲੋਕ ਪੰਜਾਬ ਦੇ ਖੁਸ਼ ਨੇ ਕਿ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ, ਕਿ ਪੰਜਾਬ ਦੇ ਹਸਪਤਾਲ ਠੀਕ ਨਹੀਂ ਹੋ ਰਹੇ, ਕਿ ਪੰਜਾਬ ਦੇ ਆਮ ਆਦਮੀ ਕਲੀਨਿਕ ਨਹੀਂ ਬਣ ਰਹੇ, ਕਿ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ ਮਿਲ ਰਹੀ, ਕਿ ਪੰਜਾਬ ਦੇ ਵਿੱਚ ਕਰਪਸ਼ਨ ਦੇ ਉੱਤੇ ਸਕੰਜਾ ਨਹੀਂ ਕਸਿਆ, ਕਿ ਪੰਜਾਬ ਦੇ ਉੱਤੇ ਗੈਂਗਸਟਰਾਂ ਦੇ ਉੱਤੇ ਸਕੰਜਾ ਨਹੀਂ ਕਸਿਆ, ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਉੱਤੇ ਸਕੰਜਾ ਨਹੀਂ ਕਸਿਆ? ਕਿਹੜੀਆਂ ਗੱਲਾਂ ਕਰਦੇ ਹੋ? ਐਨਕ ਤੁਸੀਂ ਨਿਰਪੱਖ ਅੱਖ ਦੇ ਨਾਲ ਵੇਖੋ, ਨਿਰਪੱਖ ਅੱਖ ਦੇ ਨਾਲ ਦੇਖੋ, ਤੁਹਾਨੂੰ ਨਜ਼ਰ ਆਏਗਾ ਤੁਹਾਡੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਕੱਛ ਦੇ ਵਿੱਚ ਲੈ ਕੇ ਫਾਈਲ ਕਹਿੰਦਾ ਮੇਰੇ ਕੋਲ 45 ਪੁਰਾਣੀਆਂ ਸਰਕਾਰਾਂ ਦੇ ਖਿਲਾਫ ਆਮ ਆਦਮੀ ਪਾਰਟੀ ਨੂੰ ਮੈਂਡੇਟ ਮਿਲਿਆ? ਕੀ ਪੁਰਾਣੀਆਂ ਸਰਕਾਰਾਂ ਚ ਕਦੇ ਮੁੱਖ ਮੰਤਰੀ ਦੇ ਦਫ਼ਤਰ ਚੋਂ ਸਿਕਿਉਰਿਟੀਆਂ ਲੀਕ ਹੋ ਕੇ ਕਦੇ ਪੰਜਾਬ ਦੇ ਉੱਘੇ ਕਲਾਕਾਰ ਮਰੇ ਸੀ? ਮੈਂ ਸਿੱਧੂ ਮੂਸੇਵਾਲ ਦਾ ਜ਼ਿਕਰ ਕਰ ਰਿਹਾ ਹਾਂ। ਹੋ ਜਾਂਦਾ ਹੈ, ਗੱਲ ਤਾਂ ਸੁਣ ਲਓ ਨਾ ਜੀ, ਅਮਾਦਾ ਰੱਖੋ ਨਾ ਜੀ ਗੱਲ ਸੁਣਨ ਦਾ। ਦੂਜਾ ਮੈਨੂੰ ਇਹ ਦੱਸੋ ਵੀ ਲਾਰੈਂਸ ਬਿਸ਼ਨੋਈ ਦੀ ਕਿਸੇ ਥਾਣੇ ਚੋਂ ਇੰਟਰਵਿਊ ਪੁਰਾਣੀਆਂ ਸਰਕਾਰਾਂ ਚ ਤਾਂ ਨਹੀਂ ਹੋਈ? ਉਹ ਤਾਂ ਹੁਣ ਤੁਹਾਡੀ ਜਿਹੜੀ ਕੱਟੜ ਇਮਾਨਦਾਰ ਸਰਕਾਰ ਹੈ ਇਹਨੇ ਕਰਵਾਈ ਹੈ। ਫਿਰ ਤੁਸੀਂ ਕਹਿੰਦੇ ਸੀ ਕਰਜ਼ਾ ਨਹੀਂ ਲੈਣਾ, 1,00,000 ਕਰੋੜ ਤੁਸੀਂ ਲੈ ਚੁੱਕੇ ਹੋ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਵੀ ਇਸ ਸਾਲ 10,000 ਕਰੋੜ ਹੋਰ ਵਧਾ ਦਿਓ। ਸੋ ਸਵਾਲ ਤਾਂ ਤੁਹਾਡੇ ਤੇ ਵੱਡੇ ਨੇ। ਸਿਰਫ ਅਸੀਂ ਇੱਕ ਗੱਲ ਜਾਣਨੀ ਚਾਹੁੰਦੇ ਹਾਂ ਕਿ ਜਦੋਂ ਆਪਾਂ ਕਿਸੇ ਨੂੰ ਬਦਲਦੇ ਹਾਂ, ਕਿਸੇ ਦੀ ਛੁੱਟੀ ਕਰਦੇ ਹਾਂ, ਉਹਦੇ ਕਾਰਨ ਹੁੰਦੇ ਨੇ, ਜਾਂ ਤਾਂ ਉਹਦੇ ਉਹ ਕੰਮ ਨਹੀਂ ਵਧੀਆ ਕਰ ਰਿਹਾ ਹੁੰਦਾ, ਉਹਦੀ ਕੰਮ ਦੇ ਵਿੱਚ ਕੋਈ ਕੰਪਲੇਂਟ ਹੈ, ਜਾਂ ਤਾਂ ਉਹ ਕਾਰਨ ਜਨਤਕ ਕਰੋ। ਦੂਜਾ ਮੈਂ ਜਿਹੜਾ ਸਵਾਲ ਖੜਾ ਕਰ ਰਿਹਾ ਕਿ ਸਭ ਤੋਂ ਵੱਡੇ ਸਵਾਲੀਆ ਨਿਸ਼ਾਨ ਜਿਹੜੇ ਕਿ ਜੁਡੀਸ਼ਰੀ ਨੇ, ਹਾਈ ਕੋਰਟ ਦੇ ਜਸਟਿਸ ਸਾਹਿਬ ਨੇ ਖੜੇ ਕੀਤੇ ਨੇ, ਉਹ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਤੇ ਕੀਤੇ ਨੇ। ਤੇ ਫਿਰ ਮੁੱਖ ਮੰਤਰੀ ਨੂੰ ਹਟਾਉਂਦੇ ਕਿਉਂ ਨਹੀਂ? ਗ੍ਰਹਿ ਮੰਤਰੀ ਨੂੰ ਕਿਉਂ ਨਹੀਂ ਹਟਾਉਂਦੇ? ਹਰਜੋਤ ਬੈਂਸ, ਜਿਨ੍ਹਾਂ ਤੇ 100 ਕਰੋੜ ਦੇ ਘੁਟਾਲੇ ਦਾ ਇਲਜ਼ਾਮ ਲੱਗਿਆ, ਉਹਨਾਂ ਨੂੰ ਕਿਉਂ ਨਹੀਂ ਹਟਾਉਂਦੇ? ਤੋਂ ਪਹਿਲਾਂ ਮਾਈਨਿੰਗ ਦੇ ਉਹਨਾਂ ਤੇ ਇਲਜ਼ਾਮ ਲੱਗੇ ਨੇ। ਸੋ ਜੇ ਤੁਸੀਂ ਮਾਈਨਿੰਗ ਮਿਨਿਸਟਰ ਹਟਾਇਆ ਚੇਤਨ ਸਿੰਘ ਜੌੜੇ ਮਾਜਰਾ, ਉਹਨਾਂ ਦੇ ਕੰਮ ਕਾਜ ਤੋਂ ਖੁਸ਼ ਨਹੀਂ ਹੈਗੇ, ਤਾਂ ਉਹ ਦੱਸੋ
ਔਰ ਫਿਰ ਦੂਜਿਆਂ ਦੇ ਉੱਤੇ ਕੀ ਕਾਰਵਾਈ ਕੀਤੀ ਉਹ ਵੀ ਦੱਸੋ। ਇਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਹੋ ਸਾਹਿਬ ਅਸਲ ਦੇ ਵਿੱਚ ਕੀ ਜਵਾਬ ਦੇ ਸਕਦੇ ਹੋ ਕਿ ਮੰਤਰੀਆਂ ਨੂੰ ਹਟਾਇਆ ਕਿਉਂ ਗਿਆ? ਸਾਨੂੰ ਵੀ ਹੱਕ ਹੈ ਕਿ ਕੀ ਕੀ ਮੰਤਰੀਆਂ ਦੀ ਕਾਰਗੁਜ਼ਾਰੀ ਠੀਕ ਨਹੀਂ ਸੀ? ਅਸੀਂ ਵੀ ਵੋਟਰਾਂ ਪੰਜਾਬ ਦੇ, ਕੀ ਪੰਜਾਬ ਸਾਡਾ ਸੂਬਾ ਨਹੀਂ ਕਿ ਅਸੀਂ ਬਾਹਰੋਂ ਆਉਂਦੇ ਹਾਂ? ਕਲੀਅਰ ਸਾਹਿਬ ਇੱਕ ਸੈਕਿੰਡ, ਕੀ ਮੰਤਰੀਆਂ ਦੀ ਕਾਰਗੁਜ਼ਾਰੀ ਠੀਕ ਨਹੀਂ ਸੀ ਗਰਗ ਸਾਹਿਬ? ਜੀ ਜੀ, ਕੀ ਮੰਤਰੀਆਂ ਦੀ ਵਾਕਈ ਕਾਰਗੁਜ਼ਾਰੀ ਠੀਕ ਨਹੀਂ ਸੀ, ਇਸੇ ਲਈ ਹਟਾਇਆ ਗਿਆ? ਕੁਛ ਤੇ ਤਰਕ ਦਿੱਤਾ ਹੋਣਾ, ਕਿਉਂਕਿ ਮੈਂ ਜੋੜਾ ਮਾਜਰਾ ਹੋਰਾਂ ਨੂੰ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਸ਼ਾਇਦ ਮੇਰਾ ਕੰਮ ਨਹੀਂ ਠੀਕ ਹੋਣਾ, ਇਸ ਕਰਕੇ ਮੈਨੂੰ ਹਟਾ ਦਿੱਤਾ ਗਿਆ। ਨਹੀਂ, ਇਹ ਗੱਲ ਇਹ ਨਹੀਂ ਹੁੰਦਾ ਕਿ ਕਿਸੇ ਦੀ ਕਾਰਗੁਜ਼ਾਰੀ ਮਾੜੀ ਹੈ ਉਸ ਦੇ ਵਿੱਚੋਂ ਫਿਰ ਹੁਣ ਜਿੱਦਾਂ ਹੁਣ ਖੱਟਰ ਸਾਹਿਬ ਨੂੰ ਇਲੈਕਸ਼ਨ ਤੋਂ ਪਹਿਲਾਂ ਹਟਾ ਦਿੱਤਾ ਗਿਆ ਸੀ, ਬਹੁਤ ਸਾਰੇ ਮੁੱਖ ਮੰਤਰੀ ਬੀਜੇਪੀ ਨੇ ਇਲੈਕਸ਼ਨ ਤੋਂ ਪਹਿਲਾਂ ਹਟਾਏ ਸੀ, ਤਾਂ ਕੀ ਉਹਨਾਂ ਦੀ ਕਾਰਗੁਜ਼ਾਰੀ ਮਾੜੀ ਸੀ? ਇਹ ਕਹਿ ਕੇ ਹਟਾਏ ਉਹਨਾਂ ਦੀ ਕਾਰਗੁਜ਼ਾਰੀ ਮਾੜੀ ਹੈਗੀ ਹੈ? ਮੇਰੀ ਬੇਨਤੀ ਹੈ ਗਰਗ ਸਾਹਿਬ ਨੂੰ, ਨੀਲਗਰ ਸਾਹਿਬ ਨੂੰ, ਕਿ ਮੇਰੀ ਗੱਲ ਪੂਰੀ ਹੋਣ ਦੇ ਘੱਟੇ ਹੋਣਾ। ਦੇਖੋ ਗੱਲ ਇਹ ਹੈ ਕਿ ਸਾਡੇ ਨਾ ਮੂੰਹ ਚੋਂ ਨਿਕਲੇ ਸ਼ਬਦਾਂ ਦੀ ਕੋਈ ਕੀਮਤ ਹੁੰਦੀ ਹੈ, ਅਸੀਂ ਗੱਲ ਕਹਿਣ ਦੀ ਕੀਮਤ ਹੁੰਦੀ ਹੈ। ਗਰਗ ਸਾਹਿਬ ਆਪ ਜੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੇ ਪੰਜਾਬ ਦੇ ਲੋਕ ਸਭਾ ਚੋਣਾਂ ਟਾਈਮ ਕਿਹਾ ਸੀ ਕਿ ਮੇਰੇ ਕੰਮ ਦਾ ਫਤਵਾ ਹੈ, ਵੀ ਤੁਸੀਂ ਮੈਂਡੇਟ ਦੇ ਰਹੇ ਹੋ ਕਿ ਮੈਂ ਜਿਹੜਾ ਹੈ ਬਹੁਤ ਚੰਗਾ ਕੰਮ ਕੀਤਾ ਦੋ ਸਾਲ ਚ, ਸਵਾ ਦੋ ਸਾਲ ਚ, ਤੇ ਤੁਸੀਂ ਜਿਹੜਾ ਹੈਗਾ ਹੈ ਮੈਨੂੰ 13-13 ਸੀਟਾਂ ਮੇਰੀ ਝੋਲੀ ਚ ਪਾ ਦੋ ਤੇ ਮੇਰੀ ਕੰਮ ਕਿਤੇ ਕੰਮਾਂ ਤੇ ਮੋਹਰ ਲਾ ਦੋ, ਤੇ ਤੁਹਾਡੇ ਕਿਤੇ ਕੰਮਾਂ ਤੇ ਮੋਹਰ ਲੱਗੀ, 10 ਸੀਟਾਂ ਤੁਹਾਡੇ ਕੋਲ ਆਈਆਂ ਨੀ, ਤੇ ਕਿਤੇ ਕੰਮਾਂ ਤੁਹਾਡੇ ਮੋਹਰ ਲੱਗੀ। ਠੀਕ ਹੈ, ਗੱਲ ਸਾਫ਼ ਔਰ ਸਪਸ਼ਟ ਹੋ ਗਈ ਕਿ ਵੀ ਤੁਸੀਂ ਲੋਕ ਪਸੰਦ ਨੀ ਕਰਦੇ। ਦੂਜਾ, ਤੁਹਾਡੇ ਲੀਡਰ ਸਰਵੋਚ ਲੀਡਰ ਕੇਜਰੀਵਾਲ ਸਾਹਿਬ ਨੇ ਜੇਲ੍ਹ ਤੋਂ ਬਾਹਰ ਆ ਕੇ ਜੇਲ੍ਹ ਤੇ ਇਲੈਕਸ਼ਨ ਕੈਂਪੇਨ ਚ ਕਿਹਾ ਸੀ ਕਿ ਮੇਰੇ ਕੋਲ ਦਿੱਲੀ ਚ ਸਾਰੀ ਸੀਟਾਂ ਜਿਤਾ ਕਰ ਲੋਕ ਸਭਾ ਚ ਮੇਰੀ ਝੋਲੀ ਮੈਂ ਡਾਲ ਤੋਂ ਬਤਾ ਦੋ, ਮੈਂ ਕਰਪਟ ਨਹੀਂ ਹਾਂ, ਮੇਰੇ ਕੋਲ ਜਾਮ ਹੈ। ਤੇ ਦੇਖੋ ਜੀ, ਲੋਕਾਂ ਨੇ ਸਾਰੀ ਸੀਟਾਂ ਜਿਹੜੀਆਂ ਬੀਜੇਪੀ ਝੋਲੀ ਪਾਤੀਆਂ, ਜਿਹਦਾ ਮਤਲਬ ਉਹਨਾਂ ਨੇ ਲੋਕਾਂ ਨੇ ਫਤਵਾ ਦੇ ਦਿੱਤਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਰਪਟ ਨੇ, ਹੁਣ ਤੁਸੀਂ ਨਿਆ ਡਰਾਮਾ ਰਚ ਲਿਆ ਕਿਉਂ ਮੈਂ ਰਿਜ਼ਾਈਨ ਕਰਕੇ ਦੁਬਾਰਾ ਚੱਲਾਂਗਾ। ਮੇਰੀ ਕਹਿਣ ਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਡਰਾਮੇਬਾਜ਼ੀ, ਸਟੰਟਬਾਜ਼ੀ ਔਰ ਅਖਬਾਰਾਂ ਦੀ ਖ਼ਬਰ ਟੀਵੀ ਨਿਊਜ਼ ਚੈਨਲ ਹੈਡਲਾਈਨ ਦੇ ਗ੍ਰੈਬ ਦਾ ਚੱਕਰ ਤੇ ਕੰਮ ਕਰਦੀ ਹੈ। ਸਿੱਧਾ ਸਪਸ਼ਟ ਜਵਾਬ ਇੱਕ ਚਾਹੀਦਾ ਹੈ ਗਰਗ ਸਾਹਿਬ ਆਦਿ ਤੋਂ ਕਿ ਇਹ ਠੀਕ ਹੈ ਤੁਹਾਡਾ ਪ੍ਰੈਰੋਗੇਟਿਵ ਹੈਗਾ, ਇੱਥੇ ਕੋਈ ਸ਼ੱਕ ਨਹੀਂ ਹੈ, ਸੀਐਮ ਦਾ ਪ੍ਰੈਰੋਗੇਟਿਵ ਹੈ, ਪਾਰਟੀ ਦਾ ਪ੍ਰੈਰੋਗੇਟਿਵ ਹੈ, ਲੇਕਿਨ ਜਿਹੜੀ ਪਾਰਟੀ ਬਹੁਤ ਸਾਰੀਆਂ ਕਦਰਾਂ ਕੀਮਤਾਂ ਦੀ ਗੱਲ ਕਰਦੀ ਸੀ ਕਿ ਮੋਰੈਲਿਟੀ ਦੀ ਗੱਲ ਕਰਦੀ, ਉਚਾਈਆਂ ਦੀ ਗੱਲ ਕਰਦੀ ਸੀਗੀ, ਉਸ ਪਾਰਟੀ ਇਹ ਦੱਸਣਾ ਬਣਦਾ ਹੈ ਸਾਰਜੀ ਤੌਰ ਤੇ ਵੀ ਜਿਹੜੇ ਚਾਰ ਤੁਸੀਂ ਮੰਤਰੀ ਉਹਨੂੰ ਹਟਾ ਰਹੇ ਹੋ, ਜਿਹੜੇ ਮੰਤਰੀ ਤੁਸੀਂ ਉਹਨੂੰ ਹਟਾ ਰਹੇ ਹੋ, ਇਹ ਮੰਤਰੀ ਤੁਸੀਂ ਕਿਉਂ ਹਟਾ ਰਹੇ ਹੋ, ਇਹਨਾਂ ਦੇ ਉੱਪਰ ਕੀ ਐਲੀਗੇਸ਼ਨ ਲੱਗੇ ਨੇ? ਇਹ ਗੱਲ ਸਪਸ਼ਟ ਕਰਨੀ ਬਣਦੀ ਹੈ ਗਰਗ ਸਾਹਿਬ, ਕਹਿ ਦਿਓ ਇਹ ਬੰਦੇ ਇਹਨਾਂ ਨੇ ਕੰਮ ਠੀਕ ਨਹੀਂ ਕੀਤਾ, ਕਹਿ ਦਿਓ ਅਸੀਂ ਮੰਨ ਲਾਂਗੇ ਨਹੀਂ ਕੰਮ ਠੀਕ ਕੀਤਾ ਜੀ, ਕਹਿ ਦਿਓ ਇਹਨਾਂ ਉੱਪਰ ਕਰਪਸ਼ਨ ਦੇ ਐਲੀਗੇਸ਼ਨ, ਕੁਛ ਬੋਲੋ ਤਾਂ ਸਹੀ। ਇਹ ਕਿਉਂਕਿ ਤੁਸੀਂ ਉਹ ਪਾਰਟੀ ਹੋ ਜਿਹੜੀ ਹਰ ਗੱਲ ਲੋਕਪਾਲ ਦੀ ਗੱਲ ਕਰਦੇ ਸੀ, ਲੋਕਾਂ ਦੇ ਮਤ ਦੀ ਗੱਲ ਕਰਦੇ ਸੀ, ਹੁਣ ਲੋਕਾਂ ਨੇ ਤਾਂ ਲੋਕ ਸਭਾ ਚੋਣਾਂ 'ਚ ਮਾਨ ਸਾਹਿਬ ਦੇ ਨੂੰ ਵੀ ਰਿਜੈਕਟ ਕਰਤਾ ਤੇ ਕੇਜਰੀਵਾਲ ਸਾਹਿਬ ਨੂੰ ਵੀ ਕਰਕ ਦੱਸਤਾ ਦਿੱਲੀ 'ਚ, ਤੁਹਾਡੇ ਮੂੰਹ ਵੀ ਨਿਕਲੀਆਂ ਗੱਲਾਂ ਨੇ, ਮੈਂ ਤਾਂ ਨਹੀਂ ਕਦੇ ਵੀਡੀਓ ਸਾਹਮਣੇ ਨੇ। ਸੋ ਗਰਗ ਸਾਹਿਬ ਪਲੀਜ਼, ਮੇਰੀ ਬੇਨਤੀ ਹੈ, ਜਿਹੜੀ ਪਾਰਟੀ ਕਦਰਾਂ ਕੀਮਤਾਂ ਦੀ ਗੱਲ ਕਰਦੀ ਨਾ ਬਹੁਤ ਜ਼ਿਆਦਾ ਉੱਚੀ ਉੱਚੀ, ਹੁਣ ਉਹ ਗੱਲ ਦੱਸੇ, ਅੱਜ ਦੱਸ ਕੇ ਜਾਓ ਸਾਨੂੰ ਸਾਰਿਆਂ ਨੂੰ ਤੇ ਜਿਹੜੇ ਪੈਨਲ 'ਚ ਬੈਠੇ ਨੇ ਤੇ ਲੋਕਾਂ ਨੂੰ ਦੱਸ ਕੇ ਜਾਓ ਗਰਗ ਸਾਹਿਬ ਕਿ ਪੰਜਾਬ ਦੇ ਅੰਦਰ ਜਿਹੜੇ ਮੰਤਰੀ ਸਤਾਏ ਨੇ ਜਾਂ ਤਾਂ ਕਰਪਸ਼ਨ ਦੇ ਐਲੀਗੇਸ਼ਨ ਨੇ ਜਾਂ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਇਲੀਗਲ ਮਾਈਨਿੰਗ ਬੜੀ ਜ਼ਬਰਦਸਤ ਤਰੀਕੇ ਨਾਲ ਚੱਲ ਰਹੀ ਹੈ। ਠੀਕ ਹੈ ਨਾ, ਕੇਜਰੀਵਾਲ ਸਾਹਿਬ ਆਪ ਹੀ ਕਹਿੰਦੇ ਸੀ 1000 ਰੁਪਏ ਸਭ ਕੋ ਦੇਣਗੇ, 20,000 ਕਰੋੜ 'ਚ ਇਲੀਗਲ ਮਾਈਨਿੰਗ ਬੰਦ ਕਰਨਗੇ, 10,000 ਕਰੋੜ 'ਤੇ 1000 ਰੁਪਏ ਮਹਿਲਾਓਂ ਕੋ ਦੇਣਗੇ, ਬਾਕੀ 10,000 ਕਰੋੜ ਰੁਪਏ ਵਿਕਾਸ ਮੇ ਲਗਾਏਂਗੇ। ਚੰਨੀ ਸਾਹਿਬ ਸਾਰਾ ਪੈਸਾ ਖਾ ਰਹੇ ਹੈ ਇਲੀਗਲ ਮਾਈਨਿੰਗ ਦਾ, ਹੁਣ ਉਹ 20,000 ਕਰੋੜ ਤਾਂ ਆਇਆ ਨਹੀਂ, 1000। ਚਲੋ ਮੈਂ ਇੱਕੋ ਹੀ ਜਵਾਬ ਲੈਣਾ ਜੇ ਗਰਗ ਸਾਹਿਬ ਦੇ ਸਕਣ ਤਾਂ, ਬਾਕੀ ਗੱਲਾਂ ਤਕਰੀਬਨ ਆ ਗਈਆਂ, ਕਿ ਹਟਾਇਆ ਕਿਉਂ ਗਿਆ? ਕੋਈ ਕੋਈ ਜਵਾਬ ਦੇ ਸਕਦੇ ਹੋ ਗਰਗ ਸਾਹਿਬ? ਪੰਜਾਬ ਦੇ ਵਿੱਚ ਤੁਹਾਨੂੰ ਉਹ ਭਾਈ ਸਾਨੂੰ ਤਾਂ 1-3 ਸੀਟਾਂ ਤੇ ਪਹੁੰਚ ਗਏ ਲੋਕ ਸਭਾ ਦੇ ਵਿੱਚ, ਅਸੀਂ ਪੰਜਾਬ ਚੋਂ ਤੁਸੀਂ 2-0 ਤੇ ਆ ਗਏ, ਤੁਸੀਂ ਆਪਣਾ ਵੇਖੋ ਯਾਰ, ਤੁਸੀਂ ਕਹਿੰਦੇ ਸੀ 13-13 ਪੰਜਾਬ ਚੋਂ ਜਿੱਤਾਂਗੇ, ਤੁਸੀਂ 400 ਤੁਸੀਂ ਗਰਗ ਸਾਹਿਬ ਘੁਮਾ ਰਹੇ ਹੋ, ਤੁਸੀਂ ਛੱਡੋ, ਤੁਸੀਂ ਉਹ ਤੇ ਬਾਹਰ ਬੈਠੇ ਹੋ, ਉਹਨਾਂ ਨੂੰ ਤੇ 7 ਸਾਲ ਹੋ ਗਏ, ਤੁਸੀਂ ਉਹਨੂੰ ਛੱਡੋ, ਤੁਸੀਂ ਕੀ ਇਸ ਗੱਲ ਦਾ ਜਵਾਬ ਵਨ ਲਾਈਨਰ ਦੇ ਸਕਦੇ ਹੋ ਕਿ ਮੰਤਰੀਆਂ ਨੂੰ ਕਿਉਂ ਹਟਾਇਆ ਗਿਆ? ਦੇਖੋ ਕੀ ਉਹਨਾਂ ਦੀ ਕਾਰਗੁਜ਼ਾਰੀ ਠੀਕ ਨਹੀਂ ਸੀ? ਸੁਣੋ ਮੇਰੀ ਗੱਲ ਸੁਣ, ਕਿਸੇ ਕਾਰਗੁਜ਼ਾਰੀ ਦੇ ਉੱਤੇ ਕਿਸੇ ਚੀਜ਼ ਦੇ ਉੱਤੇ ਕੋਈ ਸਵਾਲ ਨਹੀਂ ਹੈਗਾ। ਨੈਚੁਰਲੀ ਇਹ ਮਾਨ ਸਾਹਿਬ ਦਾ ਅਧਿਕਾਰ ਖੇਤਰ ਹੈਗਾ, ਮੁੱਖ ਮੰਤਰੀ ਦਾ ਅਧਿਕਾਰ ਖੇਤਰ ਹੈ ਔਰ ਪਾਰਟੀ ਦਾ ਅਧਿਕਾਰ ਖੇਤਰ ਹੈਗਾ। ਮੈਂ ਬਾਰ ਬਾਰ ਇਹ 3-4 ਵਾਰੀ ਰਿਪੀਟ ਕਰ ਰਿਹਾ ਹੈਗਾ ਕਿ ਮੰਤਰੀ ਮੰਡਲ ਦੇ ਵਿੱਚ ਕਿਸ ਨੂੰ ਹਟਾਉਣਾ, ਕਿਹਨੂੰ ਰੱਖਣਾ, ਕਿਹੜੀ ਪੋਜੀਸ਼ਨ ਦੇਣੀ, ਇਹ ਮੁੱਖ ਮੰਤਰੀ ਨੇ ਦੇਖਣਾ ਔਰ ਪਾਰਟੀ ਨੇ ਇਹ ਦੇਖਣਾ ਕਿ ਕਿਹੜੇ ਸਖਤੀ ਸੇਵਾਵਾਂ ਜਿਹੜੀਆਂ ਉਹ ਕਿੱਥੇ ਲੈਣੀਆਂ। ਚਲੋ ਠੀਕ ਹੈ, ਮੈਂ ਕੋਸ਼ਿਸ਼ ਤਾਂ ਸੀਗੀ ਤੁਸੀਂ ਜਵਾਬ ਦਿਓ, ਪਰ ਚਲੋ ਤੁਸੀਂ ਗੋਲਮੋਲ ਕਰ ਗਏ। ਠੀਕ ਹੈ, ਸ਼ੁਕਰੀਆ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਲਈ, ਗੱਲਬਾਤ ਕਰਨ ਲਈ। ਅਸਲ ਦੇ ਵਿੱਚ ਅੱਜ ਕਿਉਂਕਿ ਮੁੱਦਾ ਕੈਬਨਿਟ ਐਕਸਪੈਂਸ਼ਨ ਦਾ ਔਰ 4 ਨਵੇਂ ਚਿਹਰੇ ਆ ਰਹੇ ਹੈ, ਚਾਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਹਾਲਾਂਕਿ ਉਹ ਤਾਂ ਦਬੀ ਆਵਾਜ਼ ਦੇ ਵਿੱਚ ਇਹ ਕਹਿ ਰਹੇ ਨੇ ਜਿਹੜੇ ਚਾਰ ਚਿਹਰੇ ਹਟਾ
ਸ਼ਾਇਦ ਸਾਡੀ ਕਾਰਗੁਜ਼ਾਰੀ 'ਚ ਕੋਈ ਕਮੀ ਰਹਿ ਗਈ ਹੋਣੀ ਹੈ, ਇਸ ਕਰਕੇ ਪਾਸੇ ਕੀਤਾ ਗਿਆ। ਪਰ ਪਾਰਟੀ ਦਾ ਵੱਡਾ ਦਿਲ ਹੈ, ਉਹ ਇਹ ਗੱਲ ਨਹੀਂ ਕਹਿ ਰਹੇ ਕਿ ਉਹਨਾਂ ਨੂੰ ਕਾਰਗੁਜ਼ਾਰੀ ਕਰਕੇ ਹਟਾਇਆ ਗਿਆ। ਪ੍ਰੈਰੋਗੇਟਿਵ ਮੁੱਖ ਮੰਤਰੀ ਦਾ ਔਰ ਉਹਨਾਂ ਨੇ ਡਿਸੀਜ਼ਨ ਲੈਣਾ ਕਿ ਕਿਸ ਨੂੰ ਕੈਬਨਿਟ 'ਚ ਰੱਖਣਾ ਅਤੇ ਕਿਸ ਨੂੰ।